ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਲਕਮ ਟੂ ਮਾਈ ਯੂਟਿਊਬ ਚੈਨਲ ਜੀ ਦਾ ਨਾਂ ਹੈ ਗੋਪੀ ਖਾਪੜ ਖੇੜੀ। ਅਤੇ ਅੱਜ ਦਾ ਵਲੋਗ ਲੱਗੀ ਆਪਾਂ ਸਵੇਰੇ ਸਵੇਰੇ ਸਟਾਰਟ ਕਰਨ, ਕਿਉਂਕਿ ਅੱਜ ਹੈਗਾ ਬਾਬਾ ਬੁੱਢਾ ਸਾਹਿਬ ਮੇਲਾ ਅਤੇ ਕੱਲ੍ਹ ਦਾ ਮਤਲਬ ਸਟਾਰਟ ਆ। ਕੱਲ੍ਹ 5 ਤਰੀਕ ਸੀਗੀ, ਅੱਜ 6 ਤਰੀਕ ਆ ਅਤੇ ਅੱਜ ਆਪਾਂ ਚੱਲੇ ਹਾਂ ਮੇਲਾ ਦੇਖਣ। ਅਤੇ ਮੇਲਾ ਦੇਖਣ ਜਾਣਾ ਹੈ ਅਤੇ ਨਾਲੇ ਉੱਥੇ ਬਾਬਾ ਬੁੱਢਾ ਸਾਹਿਬ ਲੈ ਕੇ ਜਾਣੇ ਅਸੀਂ ਪ੍ਰਸ਼ਾਦੇ। ਅਤੇ ਕੱਪੜੇ ਵਗੈਰਾ ਮੈਂ ਸਾਰੇ ਪ੍ਰੈਸ ਕਰ ਲਏ ਆ, ਫਿਰ ਮੈਂ ਆਪਣਾ ਸੂਟ ਪ੍ਰੈਸ ਕਰ ਲਿੱਤਾ ਵਾ ਅਤੇ ਉੱਧਰ ਗੁੱਪ ਨੇ ਪੱਗ ਕੱਢ ਲਈ ਆ, ਆਪਣੇ ਕੱਪੜੇ ਕੱਢ ਲਏ, ਉਹ ਹਜੇ ਮੈਂ ਪ੍ਰੈਸ ਕਰਨੇ। ਫਿਲਹਾਲ ਹਜੇ ਮੈਂ ਆਪਣਾ ਹੀ ਸੂਟ ਪ੍ਰੈਸ ਕੀਤਾ ਵਾ ਅਤੇ ਹੁਣ ਗੁੱਪੂ ਦੇ ਲੱਗੀ ਆ ਕੱਪੜੇ ਪ੍ਰੈਸ ਕਰਨ। ਰੋਟੀ ਆਪਾਂ ਖਾ ਲਈ ਸੀ, ਨਾਸ਼ਤਾ ਸਵੇਰ ਦਾ ਕਰ ਲਿਆ ਵਾ ਔਰ ਚਾਹ ਵੀ ਪੀ ਲਈ ਆ ਅਤੇ ਬਸ ਹੁਣ ਰੈਡੀ ਹੋਣਾ ਆ, ਕੱਪੜੇ ਚੇਂਜ ਕਰਨੇ ਆ ਅਤੇ ਫਿਰ ਆਪਾਂ ਮੱਥਾ ਟੇਕਣਾ ਜਾ ਕੇ ਅਤੇ ਪਹਿਲਾਂ ਪ੍ਰਸ਼ਾਦੇ ਚੜ੍ਹਾਵਾਂਗੇ, ਫਿਰ ਉਦੋਂ ਬਾਅਦ ਮੇਲਾ ਘੁੰਮਾਂਗੇ। ਮਿਲਦੇ, ਚਲੋ ਫਿਰ ਮਿਲਦੇ ਆ ਤੁਹਾਨੂੰ ਰੈਡੀ ਹੋ ਕੇ। ਗੋਪੀ ਹੋ ਗਏ ਰੈਡੀ, ਰੈਡੀ ਹੋ ਗਏ, ਮੈਂ ਕਾਰ ਵੀ ਧੋਇਆ, ਸਾਰੇ ਵੀ ਕਰਤੀ ਵਿੱਚੋਂ ਅੰਦਰੋਂ ਆਹਾਂ ਕੀ ਕਰਤੀ ਆ, ਪਰਫਿਊਮ ਮੁੱਕਿਆ ਆਪਣਾ ਕੋਈ ਕਾਰ, ਮੈਂ ਫੋਨ ਕੀਤਾ ਜੋ ਮਜਾਚੇ ਨੂੰ, ਉਹਦਾ ਬੰਦਾ ਕਹਿੰਦਾ ਉਹਤੇ ਲੋਨ ਜਿਹੜਾ ਤੇ ਲੈ ਗਿਆ ਨਾ ਇਹ ਕਾਰ ਦੀ ਫੋਲਨ ਸ਼ੋਸ਼ ਆਂਦਾ 2500 ਰੁਪਏ ਦੀ ਤੇਰੀ ਕਾਰ ਹੋ ਜਣੀ ਸਹੀ ਰਾਓ ਵੀ ਚਲੋ। ਅੱਜ ਤਾਂ ਦਰਨ ਬਾਬਾ ਬੁੱਢਾ ਸਾਹਿਬ ਜੀ ਮੇਲਾ ਨਹੀਂ ਪਰ ਹੁਣ ਜਾਣਾ ਤੇ ਆਪਾਂ ਹੁਣ ਉੱਥੇ, ਮੈਂ ਨਵਨੀਤ ਆਇਆ ਅਤੇ ਵਿੱਕੀ ਅਤੇ ਮੰਮਾ ਅਤੇ ਉਹ ਆਉਂਦੇ ਹੁਣ, ਮੈਂ ਰਾਹ ਕਿਸੇ ਨੇ ਪੁੱਛਿਆ ਆਉਂਦਾ ਇੰਨੀ ਜ਼ਿਆਦਾ ਭੀੜ ਹੈ ਨਾ ਕੋਈ ਹਿਸਾਬ ਨਹੀਂ ਆਉਂਦਾ ਵੀ ਜਾਮ ਬਹੁਤ ਜ਼ਿਆਦਾ ਕੀ ਲੱਗਾ ਸਾਨੂੰ ਰਾਹ ਉੱਥਾਂ ਜਿੱਥੇ ਆਪਾਂ ਕਹਿੰਦੇ ਕਿੱਥੇ ਆਪਾਂ ਗੋਲ ਵੀ ਨਹੀਂ ਕਰਦੇ ਉੱਥੋਂ ਤੱਕ ਹੀ ਜਾਮ ਘੰਟਾ ਇੱਕ ਸਾਈਡ ਦੇ ਆਪਾਂ ਕੋਟਲੀ ਟੱਪ ਕੇ ਹਾਂ ਅਤੇ ਇੱਧਰ ਮੈਂ ਵੀ ਰੈਡੀ ਹੋ ਗਈ ਹਾਂ ਅਤੇ ਗੁੱਪੂ ਬਸ ਰੋਟੀ ਖਾ ਲੈਣ ਅਤੇ ਫਿਰ ਆਪਾਂ ਤੁਰੀਏ ਚੱਲੀਏ। ਗੁੱਪੂ ਤਾਂ ਹੋ ਗਏ ਰੈਡੀ, ਇੱਧਰ ਮੈਂ ਮੁੰਦੀਆਂ ਮਾਂਦੀਆਂ ਪਾ ਲਈਆਂ ਅਤੇ ਮੇਰੀ ਵੀ ਇੱਕ ਮੁੰਡੀ ਪਾ ਲਈ ਉਹ ਸਲਿੱਪ ਪੈ ਗਈ ਸੋਨਾ ਚਾਂਦੀ ਬੱਪੂ ਇੱਧਰ ਮੈਂ ਕਿਹਾ ਸੋਨਾ ਚਾਂਦੀ ਨਹੀਂ ਲੈ ਕੇ ਜਾਂਦੇ ਮਹਾਂ ਅੱਜ ਪਾਈ ਅੱਜ ਨਾ ਡਰਾਓ ਪਿਆਸ ਲੱਗਦੀ ਮੈਨੂੰ ਹੁਣੇ ਹੀ ਲੱਗ ਗਈ ਤੇ ਜਿਹੜੇ ਰਾਹ ਵਿੱਚ ਹਾਂਜੀ ਤੇ ਹੁਣ ਆਪਾਂ ਚੱਲੇ ਹਾਂ ਤੁਰ ਕੇ ਆਪਾਂ ਤਾਂ ਚੱਲੇ ਹਾਂ ਕਿਉਂਕਿ ਰਸ਼ ਬਹੁਤ ਸੀਗਾ ਤੇ ਉੱਥੇ ਗੱਡੀ ਵੀ ਨਹੀਂ ਲੱਗਣੀ ਸੀਗੀ ਤੇ ਤਦ ਕਰਕੇ ਆਪਾਂ ਤੁਰ ਕੇ ਚੱਲੇ ਹੁਣ ਪ੍ਰਸ਼ਾਦੇ ਲੈ ਕੇ ਆਹੋ ਕਾਰ ਇੱਥੇ ਲਾਉਣੀ ਸੀਗੀ ਪਹੁੰਚ ਗਏ ਬਸ ਥੋੜ੍ਹਾ ਜਿਹਾ ਹੀ ਰਹਿ ਗਿਆ ਵਾ ਬਿਲਕੁਲ ਕੋਲ ਹੀ
ਸ਼ਾਇਦ ਏਦਾਂ ਨਾ ਹੋਵੇ ਗੱਡੀਆਂ ਤਾਂ ਪਿੱਛੇ ਹੀ ਖੜਾਈ ਜਾਂਦੀ ਸੀ, ਇਸ ਕਰਕੇ ਤਾਂ ਗੱਡੀ ਪਿੱਛੇ ਲਾ ਕੇ ਆ ਗਈਆਂ ਬਹੁਤ ਜ਼ਿਆਦਾ। ਹਾਂਜੀ, ਤੇ ਹੁਣ ਆਪਾਂ ਘਰ ਵਾਪਸ ਆ ਗਏ ਸੀਗੇ ਤੇ ਕੱਪੜੇ ਵਗੈਰਾ ਆਪਾਂ ਚੇਂਜ ਕਰ ਲਏ ਆ ਕਿਉਂਕਿ ਹੁਣ ਆਪਣਾ ਲੰਗਰ ਛੱਡ ਲਿਆ ਵਾ, ਲੰਗਰ ਬਹੁਤ ਟੇਸਟੀ ਹੈ ਨਾ, ਤੇ ਉਸ ਤੋਂ ਬਾਅਦ ਹੁਣ ਰੋਟੀ ਦੇ ਤਾਂ ਭੁੱਖ ਨਹੀਂ ਤੇ ਹੁਣ ਆਪਾਂ ਜਾਣਾ ਸੌ ਕਿਉਂਕਿ ਬਹੁਤ ਥੱਕ ਗਈ ਹਾਂ। ਅਤੇ ਮੇਨ ਮੈਂ ਗੱਲ ਤੁਹਾਨੂੰ ਸਾਰੇ ਦੱਸਦੀ ਹਾਂ ਹੈ ਨਾ, ਅਤੇ ਅੱਜ ਸ਼ਾਬਾਸ਼ੀ 2.5 ਕਿਲੋਮੀਟਰ ਕਿ 2 ਕਿਲੋਮੀਟਰ ਅਸੀਂ ਤੁਰ ਕੇ ਗਏ ਹਾਂ, 2 ਕਿਲੋਮੀਟਰ ਅਸੀਂ ਤੁਰ ਕੇ ਵਾਪਸ ਆਏ ਹਾਂ। ਉਹ ਕਿਉਂ? ਉਹ ਕਿਉਂਕਿ ਅਸੀਂ ਥੋੜ੍ਹਾ ਲੇਟ ਹੋ ਗਏ ਸੀ, 2 ਵਜੇ ਤੁਰੇ ਹਾਂ, ਸੋਰੀ ਹੈ ਨਾ, ਅਸੀਂ ਤੁਰੇ ਹਾਂ 2 ਵਜੇ ਘਰੋਂ ਅਤੇ 4 ਵਜੇ ਪਹੁੰਚੇ। 6 ਵਜੇ ਮਤਲਬ ਕਿਹੜਾ ਪਿੰਡ ਕਿੱਥੇ ਗੱਡੀ ਲਾਈ ਸੀ? ਢੰਡ ਤੋਂ ਤਾਂ ਪਿੱਛੇ ਹੀ ਬਹੁਤ। ਅਤੇ ਗੱਡੀ ਆਪਾਂ ਜਾਣੀ, ਮੈਂ ਇੰਨਾ ਕਹਿ ਦਿੰਦੀ ਕਿ 2 ਕਿਲੋਮੀਟਰ ਗੱਡੀ ਪਿੱਛੇ ਹੈ ਨਾ ਰੋਕ ਦਿੱਤੀ ਸੀ ਉਹਨਾਂ ਨੇ, ਉਹ ਕਹਿੰਦੇ ਸੀ ਵੀ ਅੱਗੇ ਹੁਣ ਗੱਡੀਆਂ ਜਿਹੜੀਆਂ ਉਹ ਨਹੀਂ ਜਾਣੀਆਂ ਹੈਗੀਆਂ, ਅਤੇ ਮੋਟਰਸਾਈਕਲ ਵਗੈਰਾ ਬਸ ਜਾਣੀ ਸੀ, ਜਿਹੜੀਆਂ ਟਰਾਲੀਆਂ ਸੀ ਉਹ ਵੀ ਉਹਨਾਂ ਨੇ ਸਾਈਡ 'ਤੇ ਲਗਵਾ ਦਿੱਤੀਆਂ ਸੀਗੀਆਂ ਕਿਉਂਕਿ ਅੱਜ ਰਸ਼ ਬਹੁਤ ਹੀ ਜ਼ਿਆਦਾ ਸੀਗਾ। ਉਹ ਇਸ ਕਰਕੇ ਸੀ ਕਿਉਂਕਿ ਅੱਜ ਵੈਸੇ ਵੀ ਸੰਡੇ ਸੀ ਅਤੇ ਸਾਰਿਆਂ ਨੂੰ ਕੰਮਾਂ ਕਾਰਾਂ ਤੋਂ ਵੀ ਛੁੱਟੀਆਂ ਸੀਗੀਆਂ, ਅਤੇ ਸਾਰੇ ਉੱਥੇ ਦਰਸ਼ਨ ਕਰਨ ਗਏ ਸੀ ਬਾਬਾ ਜੀ ਦੇ। ਅਤੇ ਬਾਕੀ ਫਿਰ ਉਸ ਤੋਂ ਬਾਅਦ ਅਸੀਂ 2 ਕਿਲੋਮੀਟਰ ਹੀ ਤੁਰ ਕੇ ਗਏ ਹਾਂ, ਅਤੇ 2 ਕਿਲੋਮੀਟਰ ਹੀ ਅਸੀਂ ਤੁਰ ਕੇ ਆਏ ਹਾਂ। ਗੱਡੀ ਦੇ ਵਿੱਚ ਜਾਂਦੇ ਜਾਂਦਿਆਂ ਨੂੰ ਸਾਨੂੰ ਉੱਡਾ ਸਾਡਾ 15-20 ਮਿੰਟ ਦਾ ਰਸਤਾ ਹੈ ਨਾ, ਸਾਰਾ 20 ਮਿੰਟ ਦਾ ਰਸਤਾ ਬਾਬਾ ਬੁੱਢਾ ਸਾਹਿਬ ਜੀ। ਅਤੇ ਜਦੋਂ ਫਿਰ ਆਪਾਂ ਦੁਪਹਿਰੇ ਤੁਰੇ ਹਾਂ 2 ਵਜੇ, ਅਤੇ ਸਾਨੂੰ 2 ਘੰਟੇ ਅੱਧ ਤੱਕ ਜਾਣ ਨੂੰ ਸਾਨੂੰ ਲੱਗ ਗਈ, ਇੰਨਾ ਟਾਈਮ ਲੱਗ ਗਿਆ ਸਾਨੂੰ ਜਾਣ ਵਾਸਤੇ, ਅਤੇ ਉਹਦੇ ਕਰਕੇ ਬਹੁਤ ਹੀ ਜ਼ਿਆਦਾ ਥੱਕ ਗਏ ਹਾਂ।
ਤੇ ਅਸੀਂ ਤਾਂ ਬੈਠੇ ਹੀ, ਅਸੀਂ ਇੱਕ ਮਿੰਟ ਵੀ ਨਹੀਂ ਬੈਠੇ, ਸਿਰਫ ਜਦੋਂ ਲੰਗਰ ਛਕਣਾ ਸੀ ਨਾ ਬਸ ਉੱਥੇ ਪੰਜ ਜਾਂ ਸੱਤ ਕੁ ਮਿੰਟ ਬਸ ਅਸੀਂ ਰੁਕੇ ਹੋਵਾਂਗੇ। ਉਸ ਤੋਂ ਬਾਅਦ ਬਸ ਇੱਦਾਂ ਹੀ ਜਾਈ ਜਾਂਦੇ ਹਾਂ। ਮੱਥਾ ਟੇਕਣ ਨੂੰ ਵੀ ਸਾਨੂੰ ਡੇਢ ਘੰਟਾ ਸਾਨੂੰ ਮੱਥਾ ਟੇਕਣ ਨੂੰ ਲੱਗਿਆ, ਉੱਥੇ ਵੀ ਬਹੁਤ ਰਸ਼ ਸੀਗਾ। ਅਤੇ ਚਲੋ ਹੁਣ ਬਾਕੀ ਜੇ ਕੱਲ੍ਹ ਟਾਈਮ ਲੱਗਿਆ ਹੈ ਨਾ ਤਾਂ ਫਿਰ ਕੱਲ੍ਹ ਵੀ ਆਪਾਂ ਜਾਵਾਂਗੇ, ਕਿਉਂਕਿ ਅਸੀਂ ਪੰਘੂੜੇ ਵਗੈਰਾ ਅਤੇ ਅਸੀਂ ਝੂੜੇ ਨਹੀਂ ਲੈ ਕੇ ਆਏ ਅੱਜ, ਅੱਜ ਸਿਰਫ ਅਸੀਂ ਦਰਸ਼ਨ ਕਰਕੇ ਆਏ ਹਾਂ ਨਾ, ਕਿਉਂਕਿ ਮਿੱਸੇ ਪ੍ਰਸ਼ਾਦੇ ਲੈ ਕੇ ਜਾਣੇ ਸੀ ਉਹ ਆਪਾਂ ਚੜ੍ਹਾ ਆਏ ਹਾਂ। ਅਤੇ ਜਿਹੜੇ ਕਿਰਨ ਦੀ ਦੇ ਕਾਕੇ 'ਚ ਲੈ ਕੇ ਜਾਣੇ ਆ ਉਹ ਵੀ ਹਲੇ ਕਾਕਾ ਜਿੱਦਾਂ ਠੀਕ ਨਹੀਂ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਉਹਨਾਂ ਦੇ ਵਲੌਗ ਦੇਖੇ ਹੋਣੇ ਆ, ਉਹ ਹਜੇ ਠੀਕ ਨਹੀਂ ਸੀਗਾ। ਅਤੇ ਉਹ ਫਿਰ ਕਹਿੰਦੇ ਵੀ 10 ਤਰੀਕ ਤੱਕ ਮਤਲਬ ਰੁਕ ਜਾਓ, ਉੱਦਾਂ ਛੁੱਟੀ ਹੁਣ ਮਿਲ ਗਈ ਆ, ਉਹ ਕਹਿੰਦੇ ਉੱਦਾਂ 10 ਤਰੀਕ ਤੱਕ ਰੁਕ ਜਾਓ ਅਤੇ 11 ਨੂੰ ਆਪਾਂ ਚੱਲ ਜਾਵਾਂਗੇ। ਫਿਰ ਜਿਹੜੇ ਉਹ ਕਾਕੇ ਦੇ ਹਰਫਤੇ ਦੇ ਲੈ ਕੇ ਜਾਣੇ ਉਹ ਫਿਰ ਅਸੀਂ ਇੱਥੋਂ ਹੀ ਘਰੋਂ ਹੀ ਤੁਰ ਕੇ ਜਾਵਾਂਗੇ। ਅਤੇ ਜਿਹੜੇ ਮਤਲਬ ਅਸੀਂ ਆਪਣੇ ਵੱਲੋਂ ਚੜ੍ਹਾਉਣੇ ਹੀ ਪ੍ਰਸ਼ਾਦੇ ਉਹ ਆਪਾਂ ਅੱਜ ਚੜ੍ਹਾਏ ਹਾਂ ਉੱਥੇ ਬਾਬਾ ਜੀ ਦੇ। ਅਤੇ ਇੰਨਾ ਕੁ ਸੀਗਾ ਸਾਡਾ ਅੱਜ ਦਾ ਵਲੋਗ। ਜੇ ਤੁਹਾਨੂੰ ਇਹਦਾ ਸਾਡਾ ਵਲੋਗ ਵਧੀਆ ਲੱਗਾ ਹੋਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਤੇ ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ ਨੈਕਸਟ ਵਲੋਗ ਦੇ ਵਿੱਚ। ਓਕੇ, ਬਾਏ ਬਾਏ ਐਂਡ ਟੇਕ ਕੇਅਰ। ਅਤੇ ਅੱਗੇ ਇੰਸਟਾਗ੍ਰਾਮ ਅਤੇ ਸਨੈਪਚੈਟ ਦੀ ਆਈਡੀ ਵੀ, ਉਹਨਾਂ ਨੂੰ ਵੀ ਜਾ ਕੇ ਫੋਲੋ ਕਰ ਲਓ। ਓਕੇ ਜੀ, ਬਾਏ ਬਾਏ ਐਂਡ ਟੇਕ।